पुराने टाइम दे हेड हंटर ने टैटू बनाया है। हाय, 9 बच्चे ने, 2 घरवालियां ने। ता 2023 दा अपना पहला मुल्क। गुड मॉर्निंग मित्रो, म्यांमार चो बर्मा चो ता राजे दे घरे अपन ने रात कट ली। ता उठदे हुण बाहर दा माहौल दिखाने तुहानू थोड़ा। ते ठंड बहुत ज्यादा सी यार, बिना पासपोर्ट तो बिना वीजे तो आपां बर्मा च रात सुते, रात कट्टी। हुण भी बर्मा च ही खड़े आ ते पिछे राजे दा घर है। माला मूला दादी क्या ये? पता नहीं कादे बनाए हुए ने यार ये भूत। जे मैं अपने नहीं लगे होंगे बुरी नजर वाले, तेरा मूह काला घर के पिछे जंगारमेंट जाए। हेलो, गुड मॉर्निंग, हाउ आर यू? थैंक यू सो मच। तो ये राजे की कुड़ी है, तो राजे के 9 जवाक ने, 8 कुड़ियां ने, मुंडा जो मैं छोटा जो भी दिखावे सोनू। तो इन्हें सू रात ये तो ही पूछा जी भी टेंट ला ली अंदर। तो हम मूँह मत होंगे थोड़ा ब्रेकफास्ट करते हैं सामने वाले गैसट हाउस से। तो आप ब्रेकफास्ट कर आ गए पूरी और रात वाली दाली है मैं लगता है ना, रात वाली है। चलो कोई ना, जो मिले वही खा लीए। गूगल मैप से भी मेरी करंट लोकेशन देख लो, आप जमा जमा बार्डर से हाँ। देख इंडिया से म्यांमार का बार्डर है, जमा आप बार्डर से हाँ। तो म्यांमार च ही हाँ क्योंकि थोड़ी जी अंदर जाने एक्यूरेटी नहीं दिखाते, इन्नी एक्यूरेसी सॉरी। तो इन्हों स्पीकर ने अनाउंसमेंट करते आए, रात लग रही थी इन्हों की भाषा सू तो समझ नहीं आई। जेडे आ सारे तुम घर देख रहे हो हेटा, ये सारे म्यांमार के ने। आप हूँ आप घुमाने राजे का घर अंदरों, तो हूँ भी आप म्यांमार चा देखो म्यांमार। तो हूँ आप इंडिया च आ गए बिना वीजे तो, लोड़े नहीं राजा नली चोचल है। हाय किन्ना क्यूट बोलिया, मैं भी एवं दिवाई करता छोटा। आ बहर देखो सारी आ, इन्होंने देखो किन्नी वधिया कलाकृति बनाई हुई है लक्कड़ दे। इधर भी देखो आ किवें लड़दे सी है ना, अंगामी ट्राइब है। अंदर आ गए आप, उरे आपने रात टेंट लाए से, आप उरे सुते से, सारिया फोटो लगी हुई ने। उरे काफ़ी लोग आते हैं, चेयर चूर ने सू दिखा हेड हंटर। तो ये जो भी थोड़ा दिख रहा गोल गोल है ना, जो भी उरे कोई बंदा मर जाता है ये उदो बजाए जाते हैं। जो सू दिख रहा वह हाथी का दंद है, देखो कि बड़ा सब तो जोड़े हेड हंट किए हुए दो मतलब मैथून के सिर आ देखो सारे, वो उधर भी ने काफ़ी ज़्यादा हेड हंट किए हुए उपर भी सारे जानवर के। आ सारिया हिरन दियाँ खोपड़िया ने हेड हंट किए हुए उपर सारे जानवर के अलग अलग के अपर है पे देखो किन्ने हेड हंट किए हुए। तो जो ये सिंग ने मतलब ये खोपड़िया सारिया मैसा दियाँ ने जो मतलब झोटिया दियाँ, तो सिंगा तो हिसाब ला लो जोड़े ये ने मैथुन है, ये मैथुन के सारे हेड हंट ने है ना। रात राजे के भाई ने सानू यह सारा कुछ दसिया, तो उरे मतलब बंद सिर भी सी मैं सू दसा जी पुराने जमाने इन्हों की नहीं बनया करती, तो फिर वह इन्होंने मतलब फुड़ फटते थे ना बंद सिर भी सी पहला उरे खोपड़ियाँ लगी होंगे सी शायद एक दो होवे भी। तो वह सू मैं दिखाऊंगा अंदरों राजे का घर दिखाना सू बहुत बड़ा यार। अपने पासे कमरे ने आप समझ लो इंडिया की जमा बार्डर लैंड के उपर दी जा रहे हैं। मेरे खब्बे पासे म्यांमार है, सज्जे पासे भारत है, अद्धा राजे का घर भारत च है अद्धा म्यांमार च है। राजे के घर के अंदर आ भी सू मतलब खरीदना है, जो तुम माल इन्हों का ट्रडिशनल खरीद सकते हो, यह भी सू मिल जूगा देखने। जोड़ा डाइनिंग टेबल है ये है मतलब इंडिया च जो चुल्हा है वो जमा वह भी बार्डर लाइन पर है, मतलब अद्धे जोड़े राजे की फैमिली अद्धी इंडिया च बैठी है अद्धी म्यांमार च खा रहे हैं। आ सारिया बीबिया उरे माला बना रही हैं, ये ट्रडिशनल माल है आपकी? हाँ। ट्रडिशनल माल आई है आपकी? हाँ। जा रहे हैं पूरा पिंड घूमने लौंगवा, तो सारे पिंड के स्टूडेंट ने हैलो और सोशल वर्क हो रहा अच्छ उरे ना यार कुड़ियां दी रेशियो तुसी ये सब तो ला लो। एक्सक्यूज मी, वेयर इज 0.? ओके राइट, ओके ओके फार, हाउ मच फार? 10 मिनट्स। आपा पहुंच गए 0 लाइन ते, देखो इंडो म्यांमार बॉर्डर 0 ते लौंगवा भी 0। तो कैंट है यार थ इतों व्यू कब्बा देख लै, ये सारे पहाड़ पहूड़ करजे उरे बहुत ने बर्मा दे सू तो बहुत दिख रहे। अज आप पहुँच गए दूजे मुल्क च, इंडो म्यांमार बार्डर 0.1 एक्चुअली। तो
ਤਾਂ ਰਾਤ ਆਪਾਂ ਵਰਮਾ ਚ ਸੁੱਤੇ ਸੀ ਤੁਹਾਨੂੰ ਪਤਾ ਹੀ ਹੈ ਤਾਂ ਬਿਨਾਂ ਪਾਸਪੋਰਟ ਤੋਂ ਘੁੰਮ ਰਿਹਾ ਪਾ ਏਰੀਆ ਸਾਰਾ ਤੁਹਾਨੂੰ ਲੱਗਦਾ ਹੋਊਗਾ ਕਿ ਸਾਰੇ ਬਾਰਡਰਾਂ ਤੇ ਮਤਲਬ ਫੈਂਸਿੰਗ ਹੁੰਦੀ ਹੈ ਸਾਰਿਆਂ ਤੇ ਨਹੀਂ ਹੈਗੀ ਆ ਔਰ ਖੁੱਲਾ ਹੀ ਹੈ ਕੰਮ ਕਿ ਮਰਜ਼ੀ ਵਰਮਾ ਚ ਆ ਜਾਓ ਮਰਜ਼ੀ ਇੰਡੀਆ ਚ ਜਿਨ੍ਹਾਂ ਨਾਲ ਜ਼ਿਆਦਾ ਸੰਬੰਧ ਖਰਾਬ ਨੇ ਜਿਵੇਂ ਪਾਕਿਸਤਾਨ ਜਾਂ ਚਾਈਨਾ ਉੱਧਰ ਦੇ ਫੈਂਸਿੰਗ ਹੈ ਜ਼ਿਆਦਾ ਸਿਕਿਉਰਿਟੀ ਇੱਧਰ ਨਹੀਂ ਇੰਨਾ ਕੁਛ ਹੈਗਾ ਹੈਲੋ ਬਾਏ ਬਾਏ ਰੁਕ ਹੈਲੋ ਹੈਲੋ ਜਵਾਕ ਇੰਨੇ ਪਿਆਰੇ ਨੇ ਨਾ ਯਾਰ ਇਹ ਪਿੰਡਾਂ ਦੇ ਮਤਲਬ ਦਿਨੀ ਬਣਾਤਾ ਹੈ ਇੰਨੀ ਐਨਰਜੀ ਨਾਲ ਉਹ ਬਾਏ ਬਾਏ ਕਰਦੇ ਆ ਬੋਲਦੇ ਆ ਤਾਂ 2023 ਦਾ ਆਪਣਾ ਪਹਿਲਾ ਮੁਲਕ ਪਹਿਲੀ ਕੰਟਰੀ ਵਰਮਾ 'ਚ ਆਪਾਂ ਪਹੁੰਚ ਗਏ ਆਹ ਦੇਖੋ ਆਹ ਸਕੂਲ ਹੈ ਵਰਮਾ ਦਾ ਸਾਹਮਣੇ ਝੰਡਾ ਲੱਗਿਆ ਤਾਂ ਵਰਮਾ ਦੀ ਭਾਸ਼ਾ 'ਚ ਇਹਨਾਂ ਨੇ ਲਿਖਿਆ ਸਾਰਾ ਕੁਛ ਤੰਦਰੋ ਸਕੂਲ ਦਿਖਾਉਂਦੇ ਹਾਂ ਆਹ ਦੇਖੋ ਝੰਡਾ ਸਾਹਮਣੇ ਵਰਮਾ ਦਾ ਮਾਇਨਮਾਰ ਦਾ ਸਕੂਲ ਹੈ ਇਹ ਸਾਰਾ ਆਹ ਬੱਚੇ ਹੈ ਡੂ ਯੂ ਨੋ ਹਿੰਦੀ ਇਹਨਾਂ ਦੀ ਟੀਚਰ ਹੈ ਮਾਇਨਮਾਰ ਦੀ ਭਾਸ਼ਾ 'ਚ ਗੱਲਬਾਤ ਕਰ ਰਹੀ ਹੈ ਇਹਨਾਂ ਦਾ ਕਲਾਸ ਰੂਮ ਹੈ ਇੱਧਰ ਡਾਂਸ ਕਰ ਰਹੇ ਬੱਚੇ ਹਾਏ ਬਸ ਯੋਰ ਨੇਮ ਅੱਜ ਤੱਕ ਕਦੇ ਮੇਰੀ ਟਰੈਵਲਿੰਗ ਐਕਸਪੀਰੀਅੰਸ 'ਚ ਪਹਿਲੀ ਵਾਰ ਹੋਇਆ ਮੈਨੂੰ ਕਿਸੇ ਵੀਜ਼ਾ ਲੈਣ ਵਾਸਤੇ ਹਸਲ ਨਹੀਂ ਕਰਨੀ ਪਈ ਕੋਈ ਫਲਾਈਟ ਨਹੀਂ ਲੈਣੀ ਪਈ ਹੈ ਨਾ ਮਤਲਬ ਕਿਧਰੇ ਐਂ ਨਹੀਂ ਡਰ ਹੋਇਆ ਵੀ ਮੈਨੂੰ ਬੋਰਡਿੰਗ ਨਾ ਦੇਣ ਟੈਨਸ਼ਨ ਫਰੀ ਹੋ ਗਏ ਮੈਂ ਕਿਸੇ ਮੁਲਕ ਦੇ ਸਕੂਲ 'ਚ ਆ ਵੜਿਆ ਕਹਿਣ ਡਿਆ ਯਾਰ ਹੈਲੋ ਤਾਂ ਜਿਹੜੇ ਇਹ ਸੜਕਾਂ ਨੇ ਵਰਮਾ ਨੂੰ ਜਾ ਰਹੀ ਹੈ ਅੰਦਰ ਤੱਕ ਤਾਂ ਜਿਹੜੇ ਸਕੂਲ 'ਚ ਬੱਚੇ ਪੜ੍ਹਦੇ ਆ ਹੇਠਲੇ ਵਰਮਾ ਦੇ ਪਿੰਡਾਂ ਦੇ ਪੜ੍ਹਦੇ ਆ ਤਾਂ ਜਦੋਂ ਅਸੀਂ ਆਏ ਸੀ ਰਾਹ 'ਚ ਫੌਜੀ ਖੜੇ ਸੀ 4-5 ਉਹ ਕਹਿੰਦੇ ਛੇਤੀ ਆ ਜਾਈਓ ਜਿਹਨਾਂ ਦਾ ਕੋਈ ਪ੍ਰੋਗਰਾਮ ਚੱਲ ਰਿਹਾ ਟੈਸਟ ਤਾਂ ਕਰਕੇ ਸਕੂਲ ਨਹੀਂ ਬਾਕੀ ਇਹਨੇ ਗੱਲਾਂ 'ਤੇ ਪਤਾ ਨਹੀਂ ਕਿਉਂ ਲਾਈ ਹੈ ਲਾਈਕ ਉਹ ਲਾ ਰੱਖਿਆ ਗੱਲਾਂ 'ਤੇ ਮਿੱਟੀ ਜੀ ਲਾਈ ਹੋਈ ਇਹਨਾਂ ਦਾ ਟ੍ਰੈਡੀਸ਼ਨ ਹੋਣਾ ਅਤੇ ਆ ਇਹਨਾਂ ਦੀਆਂ ਟੀਚਰਾਂ ਨੇ ਸਕੂਲ ਦਾ ਬਲੈਕ ਬੋਰਡ ਹੈ ਇੱਥੇ ਵੀ ਮਾਇਨਮਾਰ ਦੀ ਭਾਸ਼ਾ 'ਚ ਲਿਖਿਆ ਜੋ ਵੀ ਹੋਮਵਰਕ ਹੈ ਕਿਉਂ ਕਿਵੇਂ ਹੈ ਠੀਕ ਹੈ ਆਹ ਚਾਰਟ ਲੱਗੇ ਹੋਏ ਇਹਨਾਂ ਦੀ ਭਾਸ਼ਾ 'ਚ ਆਹ ਕਹਿਦੇ ਵੀ ਇਹਨਾਂ ਦੀ ਭਾਸ਼ਾ 'ਚ ਨੇ ਆਹ ਦੇਖੋ ਆਹ ਕੋਈ ਖੇਡ ਖੇਡ ਰਿਹਾ ਆਲੂ ਜੇ ਚੱਕ ਕੇ ਉੱਧਰ ਹੈ ਨਾ ਬੱਚਿਆਂ ਨੂੰ ਸਿਖਾ ਰਿਹਾ ਸ਼ਾਇਦ ਇਹਨਾਂ ਦੇ ਟੀਚਰ ਜੇ ਥੈਂਕ ਯੂ ਬਾਏ ਬਾਏ ਰਿਹਰਸਲ ਕਰਾਈ ਜਾ ਰਹੀ ਹੈ ਮੋਸਟਲੀ ਇਹ ਚ ਕੁੜੀਆਂ ਹੀ ਨੇ ਤੁਹਾਨੂੰ ਦੱਸਿਆ ਸੀ ਹੈਡ ਹੰਟਰਾਂ ਦੀ ਲਾਸਟ ਜਨਰੇਸ਼ਨ ਹੈ ਮਤਲਬ ਕਾਫੀ ਬੁੱਢੇ ਹੋ ਗਏ ਉਹਨਾਂ ਦੇ ਬਾਡੀ ਦੇ ਟੈਟੂ ਹੁੰਦੇ ਆ ਸਭ ਉਹਨੂੰ ਲੱਭਣ ਜਾ ਰਹੇ ਹਾਂ ਅਸੀਂ ਕਿੱਥੇ ਰਹਿੰਦੇ ਆ ਕਿਉਂਕਿ ਪਿੰਡ ਬਹੁਤ ਵੱਡਾ ਹੈ ਹੁਣ ਜਿਵੇਂ ਉਹਨੂੰ ਲੱਭਦੇ ਹੁੰਦੇ ਆ ਨਾ ਚੋਰਾਂ ਨੂੰ ਜਾਂ ਜਿਹਨੇ ਕੋਈ ਕ੍ਰਾਈਮ ਕੀਤਾ ਵੀ ਉਹ ਵਾਂਟਡ ਹੈ ਕਿੱਥੇ ਹੈ ਐਵੇਂ ਫੋਟੋਆਂ ਖਿੱਚੀਆਂ ਨੇ ਅਸੀਂ ਉਹਨੂੰ ਲੱਭਾਂਗੇ ਕਿੱਥੇ ਆ ਹਾਊ ਮਚ ਫਾਰ ਵੀ ਹੈਵ ਬਾਈਕਸ ਵੇਅਰ ਦੇ ਆਰ ਲਿਵਿੰਗ I don't know either but then it seems it's a little far from here and I don't know if you guys will know your place like beside left or right this side this side right side yes yes like zero point where is zero point eh zero point ah zero point ka to ye bitte ji chalunga ji chalunga oh now like this way beside our local ground local ground beside local this ground yeah okay this side but not this side This side. I guess you have to call a guide or someone. Guide? Yes. Where is guide? Iko u kolama sukur. Inu puch reya mohtarma nu eh dass rahi hai sanu je maa koi guide good mil jaye ohnu sab pata hoga na. Inna di bhasha sanu aundi. Aun ta sanu ure head hunter labne okhe si ta assi guide le rahe 400 rupiya de ke. Matlab ta ik ghar ch leke aaye. ਇਹਨਾਂ ਨੇ ਜਿਵੇਂ ਆਪਣੇ ਸਰੋਂ ਹੁੰਦੀ ਹੈ ਨਾ ਹੈਲੋ ਤੇ ਗਾਮ ਅੱਛਾ ਲਗਾ ਆਪਕੇ ਲੋਕ ਆਪਕਾ ਕਲਚਰ ਕਿਆ ਬੋਲ ਰਹੇ ਮੁਝੇ ਪੁੱਛ ਰਹੇ ਕੌਣ ਹੈ ਹਾਂ ਫਿਰ ਇਨਸੇ ਬੋਲੋ ਨਾ ਪੰਜਾਬ ਸੇ ਹੈ ਘੁੰਮਨੇ ਆਏ ਹੈ ਅੱਛਾ ਲਗਾ ਆ ਦੇਖੋ ਬਾਬਿਓ ਇਹ ਟੈਟੂ ਹੈ ਇਹਨਾਂ ਦੀ ਮਤਲਬ ਆ ਦੇਖੋ ਛਾਤੀ ਦੇ ਟੈਟੂ ਹੈ ਹੈਡ ਹੰਟਰਾਂ ਦੇ ਆਹ ਦੇਖੋ ਇਹ ਪੁਰਾਣੇ ਟਾਈਮ ਦੇ ਹੈਡ ਹੰਟਰ ਨੇ ਇਹ ਮਤਲਬ ਬੰਬੂ ਚ ਪਾ ਕੇ ਨਾ ਇਨਕੈਂਟ ਟੈਟੂ ਬਣਾਇਆ ਤੇ ਹੈਡ ਹੰਟਰ ਹੀ ਹੈ ਹਾਂ
ਤੇ ਕਿਸੇ ਦੇ ਉਰੇ ਨੈਕ ਤੇ ਮਤਲਬ ਟੈਟੂਆਂ ਦੀ ਵੀ ਕੈਟਾਗਰੀਆਂ ਨੇ ਬਾਬਿਓ, ਕਿਸੇ ਦੇ ਮਤਲਬ ਨੈਕ ਤੇ ਗਰਦਨ ਤੇ ਹੁੰਦੇ ਸੀ, ਕਿਸੇ ਦੇ ਮੂੰਹ ਤੇ, ਤਾਂ ਛਾਤੀ ਵਾਲੀ ਕੈਟਾਗਰੀ ਚੋਂ ਹੈ। 70 ਸਾਲਾਂ ਦਾ ਬਾਬਾ, ਹੁਣ ਤਾਂ ਖੈਰ ਸ਼ਾਹੀ ਫਿੱਕੀ ਪੈ ਗਈ ਕਿਉਂਕਿ ਉਮਰ ਦੇ ਨਾਲ ਮਾਸ ਉਹ ਹੋ ਗਿਆ ਨਾ। ਤੁਸੀਂ ਹਿਸਾਬ ਲਾ ਲਓ ਯਾਰ, ਬਾਂਸ ਨਾਲ ਮਤਲਬ ਉਰੇ ਛਾਤੀ ਤੇ ਜਾਂ ਉਰੇ ਮੂੰਹ ਤੇ ਨਾ ਟੈਟੂ ਬਣਾਉਣਾ, ਉਦੋਂ ਉਹ ਟਾਈਮ 'ਚ ਕਿੰਨਾ ਔਖਾ ਹੁੰਦਾ ਹੋਣਾ। ਅਤੇ ਇਹ ਭਾਈ ਦੱਸਦਾ ਗਾਈਡ ਨੇ ਕਿ ਉਦੋਂ ਬਾਹਾਂ ਬੰਨ ਦਿੱਤੀਆਂ ਜਾਂਦੀਆਂ ਸੀ ਵੀ, ਕਿਉਂਕਿ ਦੁੱਖ ਬਹੁਤ ਲੱਗਦਾ ਸੀ, ਦਰਦ ਹੁੰਦਾ ਸੀ ਹੈ ਨਾ। ਸੋਨੂੰ ਨਾ ਇਹ ਟੈਟੂ ਦਿਖਾਉਣ ਦੇ 100 ਰੁਪਏ ਲੱਗੇ। ਥੈਂਕ ਯੂ, ਬਹੁਤ ਅੱਛਾ ਲੱਗਾ। ਤਾਂ ਇਹਨਾਂ ਦੇ ਘਰ ਨੇ ਬਾਬਿਓ, ਆਹ ਦੇਖੋ ਚਾਦਰ ਜੀ ਹੁੰਦੀ ਹੈ ਪੱਤਿਆਂ ਦੀ। ਹੈਲੋ, ਆਹ ਦੇਖੋ ਆਹ ਬਾਂਸ ਨੂੰ ਕੱਟ ਕੱਟ ਕੇ ਛਿਲਕਾ ਜਿਹਾ ਤਾਰ ਰਹੇ, ਕੁਛ ਬਣਾਉਣਗੇ ਕਾਨੇ ਜੇ। ਤੁਹਾਨੂੰ ਦੱਸਿਆ ਸੀ ਨਾ ਟੈਟੂਆਂ ਦੀ ਕੈਟੇਗਰੀ, ਛਾਤੀ ਵਾਲਾ ਦੇਖਿਆ, ਹੁਣ ਤੁਹਾਨੂੰ ਮੂੰਹ ਵਾਲਾ ਦਿਖਾਉਣਾ ਜਿਹਨਾਂ ਦੇ ਮੂੰਹ ਤੇ ਬਣਾਇਆ, ਤਾਂ ਇਹ ਵੀ ਹੈਡ ਹੰਟਰ। ਹੈਲੋ, ਹਾਊ ਮੈਨੀ ਈਅਰਸ ਓਲਡ? ਗਾਂਗੂ ਵੀ ਹੋਏ ਪਏ ਬਲਾ 85 85 ਸਾਲਾਂ ਦਾ ਇਹ ਬਾਬਾ, ਇਹਦੇ ਮੂੰਹ ਤੇ ਦੇਖੋ ਟੈਟੂ ਕਿਵੇਂ ਬਣਾਇਆ ਹੋਣਾ ਇਹਨੇ। ਆਹ ਦੇਖੋ ਬਾਬੇ, ਇਹਨਾਂ ਦੇ ਕੰਨ ਵੀ ਬਿੰਨੇ ਹੁੰਦੇ ਸੀ, ਕੰਨ ਤੇ ਦੇਖੋ ਇਹਨਾਂ ਦੇ ਹਨਾ। ਤਾਂ ਇਹ ਸਾਰੀ ਚੱਕੀ ਹੈ, ਮਤਲਬ ਚੌਲ ਬੀਜਦੇ ਆ ਇਹ 'ਚ। ਤਾਂ ਇਹਨੂੰ ਦਿੱਤੇ ਬਾਬੇ 500 ਰੁਪਇਆ, ਆਹ ਵੀਡੀਓ ਦੇ 500। ਤਾਂ ਐਵੇਂ ਟੈਟੂ ਵਾਲੇ ਨਾ, ਸਿਰਫ ਇਹ ਲਾਸਟ ਜਨਰੇਸ਼ਨ ਨੇ ਮੈਂ ਦੱਸਿਆ 6-7 ਲੋਕ ਹੀ ਬਚੇ ਆ, ਬਾਕੀ ਸਾਰੇ ਮਰ ਗਏ। ਤੇ ਬਾਕੀ ਕਿਸੇ ਵੀ ਬੰਦੇ ਨੇ ਇਹ ਚੀਜ਼ਾਂ ਤੁਹਾਨੂੰ ਨਹੀਂ ਦਿਖਾਈਆਂ, ਚਾਹੇ ਪੂਰਾ ਇੰਟਰਨੈਟ ਸਰਚ ਕਰ ਲਈਆਂ, ਕਿਉਂਕਿ ਇਹ ਪੇੜ ਹੈ ਯਾਰ, ਪੈਸੇ ਲੱਗਦੇ ਆ ਹਨਾ, ਕੋਈ ਨਹੀਂ ਇੰਨੇ ਪੈਸੇ ਲਾਉਂਦਾ। ਤਾਂ ਪਰ ਮੈਂ ਕਿਹੜਾ ਉਰੇ ਰੋਜ਼ ਰੋਜ਼ ਆਉਂਦੇ ਹਨ, ਐਕਸਪੀਰੀਅੰਸ ਤੇ ਪੈਸੇ ਲਾ ਲੈਣੇ ਚਾਹੀਦੇ ਆ। ਜਿਹੜੇ ਉਹ ਹੈੱਡ ਹੰਟਰ ਵਾਲੇ ਨੂੰ ਮਿਲ ਕੇ ਆਏ ਆ, ਉਹਨੇ 25 ਲੋਕਾਂ ਦਾ ਸ਼ਿਕਾਰ ਕੀਤਾ, ਮਤਲਬ ਨਾ ਜਿਹੜੇ ਦੁਸ਼ਮਣਾਂ ਨੂੰ ਮਾਰਿਆ ਸੀ। ਤਾਂ ਹੁਣ ਅਸੀਂ ਦੂਜੇ ਸਪੋਟ ਤੇ ਆ ਗਏ, ਇੱਥੋਂ ਪੂਰੇ ਪਿੰਡ ਦਾ ਵਿਊ ਦੇਖਦਾ ਤੁਹਾਨੂੰ ਦਿਖਾਉਂਦੇ ਆ। ਆਹ ਪੂਰਾ ਵਿਊ ਦੇਖਦਾ ਦੇਖੋ, ਲੌਂਗਵਾ ਪਿੰਡ ਦਾ। ਤਾਂ ਇਹ ਇੱਧਰ ਇਹ ਸਾਰਾ ਪਿੰਡ, ਮਤਲਬ ਇਹ ਆਪਣਾ ਭਾਰਤ ਹੈ, ਇਹ ਸਾਰਾ ਮਿਆਂਮਾਰ ਹੈ। ਮਿਆਂਮਾਰ ਦੇ ਘਰ ਕਾਫੀ ਦੂਰ ਦੂਰ ਨੇ, ਇਹ ਤਾਂ ਪਿੰਡ ਦੇ ਨੇੜੇ ਨੇੜੇ ਨੇ। ਇੱਕ ਗੱਲ ਮੈਂ ਨਾਗਾਲੈਂਡ 'ਚ ਹੋਰ ਦੇਖੀ, ਉਰੇ ਦੇ ਲੋਕਾਂ 'ਚ ਏਕਤਾ ਬਹੁਤ ਹੈ ਹਨਾ, ਸਰਪੰਚ ਦੀ ਚੜ੍ਹਾਈ MLA ਤੋਂ ਵੀ ਜ਼ਿਆਦਾ ਹੈ। ਜੋ ਗੱਲ ਸਰਪੰਚ ਨੇ ਕਹਿਤੀ ਉਹ ਪੱਥਰ ਦੇ ਲਕੀਰ ਹੈ, ਕੋਈ ਬੰਦਾ ਇੱਧਰ ਉੱਧਰ 3-5 ਨਹੀਂ ਕਰ ਸਕਦਾ। ਅੱਜ ਦੇਖੋ ਇਹਨਾਂ ਦਾ ਇੱਕ ਕਮਿਊਨਿਟੀ ਕੁਛ ਹੈਗਾ, ਇਹ ਕਰ ਰਹੇ ਨੇ ਮਿਲ ਕੇ ਹਨਾ, ਮਤਲਬ ਏਕਤਾ ਬਹੁਤ ਹੈ। ਅੱਜ ਇਹ ਸਾਰੇ ਦੇਖੋ ਸਾਫ਼ ਸਫਾਈ ਕਰ ਰਹੇ ਨੇ ਹਨਾ, ਤਾਂ ਹਰ ਪਿੰਡ 'ਚ ਹੋਣੀ ਚਾਹੀਦੀ ਹੈ ਏਕਤਾ, ਤਾਂ ਹੀ ਪਿੰਡ ਗਰੋ ਕਰਦਾ ਹੈ। ਆਹ ਸਾਰੇ ਬਾਬੇ ਉਹ ਸੋਸ਼ਲ ਵਰਕ ਕਰਨ ਵਾਸਤੇ ਇਕੱਠੇ ਹੋਏ ਆ, ਪਿੰਡ ਦੀ ਸਾਫ਼ ਸਫਾਈ ਸੁਰੇ ਚੱਕੀ ਫਿਰਦੇ ਆ। ਆਪਕਾ ਖੇਤ ਮਿਆਂਮਾਰ ਮੇ? ਹਾਂ। ਤੋ ਕਿਤਨੇ ਵਾਰ ਜਾਤੇ ਹੋ ਆਪ ਇੱਕ ਦਿਨ ਮੇ ਮਿਆਂਮਾਰ? ਜਾ ਸਕਦੇ ਹੈ, ਬੋਰਡਰ ਪਰ ਕੁਛ ਨਹੀਂ ਹੈ, ਇਸ ਲਈ। ਓਕੇ ਓਕੇ ਓਕੇ, ਹਾਂ ਯਹਾਂ ਪਰ ਵੋ ਫੈਂਸਿੰਗ ਨਹੀਂ ਯਾਰ, ਇਹ ਬੋਰਡਰ ਤੇ ਤੁਹਾਨੂੰ ਪਤਾ ਫੈਂਸਿੰਗ ਨਹੀਂ। ਹਾਂ ਤੋ ਆਪਕੋ ਵੀਜ਼ਾ ਲੈਣੇ ਕੀ ਜ਼ਰੂਰਤ ਵੀ ਨਹੀਂ? ਜ਼ਰੂਰਤ ਨਹੀਂ, ਕੋਈ ਜ਼ਰੂਰਤ ਨਹੀਂ। ਵੋ ਆਰਮੀ ਵਾਲੀ ਨੇ ਰੋਕਤੇ ਆਪਕੋ? ਨਹੀਂ। ਹੁਣ ਆਪਾਂ ਆਏ ਹਾਂ ਇੱਥੋਂ ਦਾ, ਜਿਹੜਾ ਤੁਸੀਂ ਪਤਾ ਹਰ ਬੰਦੇ ਕੋਲ ਉਰੇ ਵੈਪਨ ਹੈ, ਤਾਂ ਉਹ ਵੈਪਨ ਕੋਈ ਬੰਦਾ ਬਣਾਉਂਦਾ ਵੀ ਹੋਣਾ, ਤਾਂ ਲੋਕਲ ਗਨ ਮੇਕਰ ਹੈ ਜੋ ਬੰਦੂਕਾਂ ਬਣਾਉਂਦਾ, ਉਹਦੇ ਘਰੇ ਆਏ ਹਾਂ, ਹੁਣ ਵੀ ਬਣਾਉਂਦਾ, ਤੁਹਾਨੂੰ ਦਿਖਾਉਂਦੇ ਹਾਂ ਅੰਦਰ। ਆਹ ਦੇਖੋ ਇਹ ਸਾਰੀਆਂ ਗੰਨਾਂ ਇਹ ਭਾਈ ਸਾਹਿਬ ਨੇ ਬਣਾਈਆਂ ਨੇ, ਆ ਇਹਦੇ ਸਾਰੇ ਸੰਤ ਸੁਹਾਗੇ ਨੇ। ਆਹ ਸਾਹਮਣੇ ਵਾਲਾ ਬੰਦਾ ਹੀ ਬੰਦੂਕਾਂ ਬਣਾਉਂਦਾ, ਉਹ ਛੋਟੀਆਂ ਛੋਟੀਆਂ ਵੀ ਪਈਆਂ ਨੇ। ਇਹ ਨਾਗੇ ਦੀ ਇਹ ਦੇਖੋ ਟੋਪੀ ਟਾਪੀ ਇਹਦੇ ਸਾਰੇ ਬਣਾਇਆ। ਅੱਜ ਕਾਹ ਪਈ ਹੈ? ਸਨਾਈਪਰ ਹੈ ਬਾਬਿਓ, ਸਨਾਈਪਰ ਟੈਲੀਸਕੋਪ ਲੱਗਿਆ ਦੇਖੋ ਪੂਰਾ। ਲਓ ਜੀ ਇਹ ਕਮਿਊਨਿਟੀ ਵਾਲੇ ਅੱਧੇ ਇੱਧਰ ਫਿਰ ਰਹੇ ਆ, ਤਾਂ ਹੁਣ ਅਸੀਂ ਜਾ ਰਹੇ ਹਾਂ ਵਾਪਸ ਰਾਜ। ਤਾਂ ਬੰਗਲੌਰ ਵਾਲਾ ਭਾਈ ਸਾਹਿਬ ਚੱਲਿਆ, ਇਹ ਜਾਊਗਾ ਮੋਹਨ, 40 ਕਿਲੋਮੀਟਰ ਉੱਥੇ ਰੁਕੂਗਾ, ਉਹ ਤੋਂ ਬਾਅਦ ਘੁੰਮੂਗਾ ਨਾਗਾਲੈਂਡ। ਓਕੇ ਬ੍ਰੋ, ਬਾਏ, ਹੈਵ ਏ ਸੇਫ ਜਰਨੀ, ਬਾਏ, ਸੀ ਯੂ ਅਗੇਨ। ਬਾਏ ਬ੍ਰਦਰ। ਚੱਲੇ ਆ ਗਿਆ ਬਾਈ ਸਾਡਾ ਯਾਰ, ਚਲੋ ਚਲੋ ਚਲੋ। ਆਹ ਦੇਖੋ ਬਾਬਿਓ, ਆਹ ਬੰਦੇ ਤੁਹਾਨੂੰ ਦਿਖਾ ਕੇ ਲਿਆਏ ਅੱਜ ਰੀਅਲ 'ਚ, ਦੇਖੋ ਕਿਤਾਬਾਂ 'ਚ ਇਹਨਾਂ ਦੀਆਂ ਫੋਟੋਆਂ ਨੇ ਅੰਗਰੇਜ਼ਾਂ ਦੇ ਦੁਆਰਾ। ਇਹਨਾਂ ਦਾ ਬਹੁਤ ਸੀ, ਹੁਣ ਤਾਂ ਮਰ ਗਏ ਵਿਚਾਰੇ ਸਾਰੇ ਜਿਨ੍ਹਾਂ ਦੀਆਂ ਫੋਟੋਆਂ ਨੇ। ਤਾਂ ਜਿਹੜੀ ਫੋਟੋ 'ਤੇ ਮੈਂ ਹੱਥ ਰੱਖਿਆ, ਤਾਂ ਇਹ ਟੈਟੂ ਆਰਟਿਸਟ ਹੈ, ਇਹ ਟੈਟੂ ਬਣਾਇਆ ਕਰਦੀ। ਹੁਣ ਬਣਾ ਰਹੇ ਯਾਰ ਆਪਾਂ ਮੈਗੀ, ਕਿਉਂਕਿ ਖਾਣ ਵਾਸਤੇ ਕੁਛ ਨਹੀਂ ਮਿਲਿਆ, ਰੈਸਟੋਰੈਂਟ ਬੰਦ ਹੋ ਗਿਆ, ਅਤੇ ਬਹੁਤ ਜ਼ਿਆਦਾ ਮਹਿੰਗਾ ਸੀ ਯਾਰ, ਉਹ ਮੰਗ ਰਿਹਾ ਸੀ 500 ਰੁਪਇਆ ਥੋੜ੍ਹੇ ਜਿਹੇ ਚੌਲਾਂ ਦਾ। ਮੈਂ ਚੱਲ ਆਪੇ ਬਣਾ ਲੈਂਦੇ ਹਾਂ। ਜਦੋਂ ਕੁਛ ਵੀ ਨਾ ਮਿਲੇ ਖਾਣ ਨੂੰ, ਉਦੋਂ ਮਿਲਦੀ ਹੈ ਮੈਗੀ, ਉੱਬੜ ਰਹੀ ਹੈ ਦੇਖੋ। ਮੈਗੀ ਬਣ ਕੇ ਆਪਣੀ ਤਿਆਰ ਹੈ, ਥੋੜ੍ਹੀ ਜਿਹੀ ਤਰੀ ਵਾਲੀ ਬਣ ਗਈ, ਪਾਣੀ ਜ਼ਿਆਦਾ ਪੈ ਗਿਆ, ਕਿਉਂਕਿ ਆਪਣਾ ਇਹ ਛੋਟਾ ਹੈ ਨਾ, ਪਤਲਾ ਹੈ। ਤਾਂ ਹੁਣ ਖਾ ਕੇ ਫਿਰ ਕਰਦੇ ਹਾਂ ਗੱਲਬਾਤ। ਆਪਾਂ ਨੇ ਮੈਗੀ ਮੂਗੀ ਖਾ ਲਈ, ਇਹ ਸਾਰੀ ਰਾਜੇ ਦੀ ਬਰੀਡ ਹੈ, ਸਾਰੇ ਰਾਜੇ ਦੇ ਬੱਚੇ ਬੁੱਚੇ ਨੇ, ਭਾਈ ਦੇ ਬੱਚੇ ਨੇ, ਬਾਹਲਾ ਲੰਬਾ ਪਰਿਵਾਰ ਹੈ ਇਹਨਾਂ ਦਾ। ਆਪਾਂ ਆ ਗਏ ਰਾਜੇ ਦੇ ਟੱਬਰ ਕੋਲੇ, ਪਹਿਲਾਂ ਇਹ ਸਿਰ ਵੱਢਿਆ ਕਰਦੇ, ਪਰ ਹੁਣ ਇਹ ਆਪਣੇ ਵਰਗੇ ਨੇ, ਨੋਰਮਲ ਬੰਦੇ ਆ। ਇਹ ਜਿਹੜਾ ਚੁੱਲ੍ਹਾ ਹੈ, ਇਹ ਬਾਰਡਰ ਲਾਈਨ ਹੈ ਭਾਰਤ ਦਾ, ਇਹ ਪਰਲੀ ਸਾਈਡ ਜਿਹੜਾ ਆਹ ਟੱਬਰ ਬੈਠਾ, ਇਹ ਮਿਆਂਮਾਰ 'ਚ ਬੈਠਾ, ਬਰਮਾ 'ਚ, ਅਤੇ ਅਸੀਂ ਬੈਠੇ ਹਾਂ ਇੰਡੀਆ 'ਚ। ਤਾਂ ਕਿੱਡੀ ਤਗੜੀ ਗੱਲ ਹੈ ਯਾਰ, ਹੈ ਨਾ। ਤਾਂ ਜਿਹੜਾ ਰਾਜਾ, ਉਹਦੇ ਕੋਲ 2 ਸਿਟੀਜ਼ਨਸ਼ਿਪ ਨੇ, ਇੰਡੀਆ ਦੀ ਸਿਟੀਜ਼ਨਸ਼ਿਪ ਵੀ ਹੈ ਅਤੇ ਬਰਮਾ ਦੀ ਵੀ ਹੈ।
ਤਾਂ ਕਾਫੀ ਲੋਕ ਨੇ ਜਿਹੜੇ ਮਿਆਂਮਾਰ ਜਾਂਦੇ ਆ ਨਾ ਰੋਜ਼ ਅਸੀਂ ਗੱਲਬਾਤ ਕੀਤੀ ਕੈਮਰੇ ਅੱਗੇ ਨਹੀਂ ਦਿਖਾ ਸਕੇ ਤੇ ਇਹਨਾਂ ਨੇ ਆ ਕਾਫੀ ਚੀਜ਼ਾਂ ਸੁੱਕਣ ਵਾਸਤੇ ਰੱਖਦੇ ਨੇ ਉੱਪਰ ਹਨਾ ਧੂੰਏ ਨਾਲੇ ਸੁੱਕਦੀਆਂ ਰਹਿੰਦੀਆਂ ਨੇ ਬਾਬੇ ਉਹ ਰਾਜਾ ਜੀ ਵੀ ਆਪਣੇ ਦਰਮਿਆਨ ਪਹੁੰਚ ਚੁੱਕੇ ਨੇ ਇਹ ਰਾਜਾ ਜੀ ਨੇ ਇੱਥੋਂ ਦੇ ਕਿੰਗ ਨੇ ਜਿਨ੍ਹਾਂ ਦੇ ਕਿ 9 ਬੱਚੇ ਨੇ 2 ਘਰਵਾਲੀਆਂ ਨੇ ਆ ਇਹਨਾਂ ਦੇ ਪੂਰਾ ਇਹ ਪਾਏ ਹੋਏ ਨੇ ਹਨਾ ਦੰਦ ਦੁੰਦ ਇਹਨਾਂ ਦਾ ਟ੍ਰੈਡੀਸ਼ਨਲ ਹੈ ਉਹ ਤਾਂ ਥੈਂਕ ਯੂ ਇਹਨਾਂ ਨੂੰ ਭਾਸ਼ਾ ਆਪਣੇ ਵਾਲੀ ਨਹੀਂ ਆਉਂਦੀ ਨਾ ਇਹਨਾਂ ਨੂੰ ਕੁਛ ਨਹੀਂ ਆਉਂਦਾ ਹੁਣ ਇਹਨਾਂ ਦੀ ਭਾਸ਼ਾ ਮੈਨੂੰ ਨਹੀਂ ਆਉਂਦੀ ਯਾਰ ਇਹ ਬੜਾ ਪੰਗਾ ਹੈ ਪਰ ਤੁਸੀਂ ਹਿਸਾਬ ਲਾ ਲਓ ਵੀ ਰਾਜੇ ਵਾਲੀ ਫੀਲਿੰਗ ਹੈ ਨਾ ਪੂਰਾ ਤਗੜੇ ਲੈਵਲ ਦੀ ਗੱਲਬਾਤ ਹੈ ਲਓ ਜੀ ਰਾਜੇ ਨੇ ਸਾਨੂੰ ਦਿੱਤੀ ਚਾਹ ਚਾਹ ਪੀਣੇ ਆ ਇੱਥੋਂ ਰਾਜੇ ਨਾਲ ਅਸਾਂ ਰਾਜਾ ਸਾਹਿਬ ਨਾਲ ਥੈਂਕ ਯੂ ਰਾਜਾ ਦੇ ਦਿਲ ਵੱਡੇ ਹੁੰਦੇ ਨੇ ਚਾਹ ਪੈ ਗਈ ਇਹਨਾਂ ਨੇ ਸਾਨੂੰ ਥੈਂਕ ਯੂ ਰਾਜਾ ਜੀ ਥੈਂਕ ਯੂ ਸੋ ਮੱਚ ਸਾਰੇ ਬਾਬੇ ਰਾਜੇ ਦੇ ਜਵਾਕ ਨੇ ਪਤਾ ਨਹੀਂ ਕੀ ਬਣਾ ਰਿਹਾ ਹਨਾ ਆਪਦਾ ਖਾਣਾ ਪੀਣਾ ਦੇਖੋ ਲੱਕੜਾਂ ਦੀ ਅੱਗ ਤੇ ਰਾਜੇ ਦਾ ਮੁੰਡਾ ਬਾਬੇ ਉਹ ਜਿਹੜਾ 8-9 ਕੁੜੀਆਂ ਵਾਧੋ ਹੈ ਸਾਨੂੰ ਪਸੰਦ ਆ ਗਿਆ ਕੁੜੀਆਂ ਦਾ ਡਾਂਸ ਛੋਟੇ ਛੋਟੇ ਬੱਚੇ ਇਹਨਾਂ ਦਾ ਆਪਾਂ ਹੌਸਲਾ ਅਫਜਾਈ ਕਰ ਰਹੇ ਹਾਂ 100 ਰੁਪਇਆ ਦੇ ਰਹੇ ਇਹਨਾਂ ਨੂੰ ਨਾਈਸ ਨਾਈਸ ਯੂ ਗੁੱਡ ਡਾਂਸਰ ਯਾ ਇਹ ਰਾਤ ਨੂੰ 1 ਵਜੇ ਤੋਂ ਬਾਅਦ ਜਮਾਂ ਹੀ ਟੈਂਪਰੇਚਰ ਗਿਰ ਜਾਂਦਾ ਹੈ 4-5 ਡਿਗਰੀ ਰਹਿ ਜਾਂਦਾ ਹੈ ਤਾਂ ਅੱਜ ਦਾ ਬਲੌਗ ਇੰਨਾ ਸੀ ਜੇ ਵਧੀਆ ਲੱਗਿਆ ਲਾਈਕ ਕਰਿਓ ਸ਼ੇਅਰ ਕਰਿਓ ਜੇ ਨਵੇਂ ਆ ਤਾਂ ਚੈਨਲ ਸਬਸਕ੍ਰਾਈਬ ਕਰਿਓ